ਅੱਜ ਹੈਗੀ ਆ ਹੈਲੀਫੈਕਸ ਦੇ ਵਿੱਚ ਸਨੋ ਵਾਰਨਿੰਗ, ਪਰ ਫਿਰ ਵੀ ਆਪਾਂ ਅੱਜ ਚੱਲੇ ਆ ਬਾਹਰ। ਸੋ ਤੁਹਾਨੂੰ ਦਿਖਾਉਂਦੇ ਆ ਵਿਊ ਬਾਹਰ ਦਾ। ਇਹ ਆ ਮੇਰਾ ਡੌਗ ਮਾਈਲੋ। ਮਾਈਲੋ ਸੇ ਹੈਲੋ। ਮਿੱਤਰੋ ਆ ਹੈਲੀਫੈਕਸ ਡਾਊਨਟਾਊਨ ਤੇ ਇੱਥੇ ਆਪਣੇ ਜਮਾਂ ਤੋਂ ਥੋੜਾ ਦੂਰ ਜਾ ਕੇ ਲਾਈਕ 2-3 ਮਿੰਟ ਦੂਰ ਅੱਗੇ ਹੈਗਾ ਵਾਟਰ ਫਰੰਟ ਤੇ ਬਿਲਡਿੰਗਸ ਤੁਸੀਂ ਦੇਖ ਸਕਦੇ ਹੋ। ਵੈਦਰ ਵੀ ਅੱਜ ਹੈਗੀ ਆ ਬਹੁਤ ਜ਼ਿਆਦਾ ਹਾਈ ਵਿੰਡ ਵਾਰਨਿੰਗ, ਲਾਈਕ ਬਹੁਤ ਜ਼ਿਆਦਾ ਲਾਈਕ ਤੇਜ਼ ਵਿੰਡਸ ਆਉਣੀਆਂ ਆ ਤੇ ਸਨੋ ਆਉਣੀ ਆ। ਤੇ ਉਸੇ ਕਰਕੇ ਇਹਨਾਂ ਨੇ ਇੱਥੇ ਜਿਹੜਾ ਹੈਲੀਫੈਕਸ ਦਾ ਸਭ ਤੋਂ ਮਤਲਬ ਫੇਮਸ ਬ੍ਰਿਜ ਆ ਉਹ ਵੀ ਹੋ ਜਾਣਾ ਆ ਕਲੋਜ਼ ਥੋੜੇ ਟਾਈਮ ਤੱਕ, ਪਰ ਫਿਰ ਵੀ ਆਪਾਂ ਬਾਹਰ ਚੱਲੇ ਆ। ਸਨੋ ਦੇ ਟਿੱਪੇ ਤੁਸੀਂ ਦੇਖ ਸਕਦੇ ਹੋ। ਵੀ ਮਿੱਤਰੋ ਹੁਣ ਚੱਲੇ ਆਪਾਂ ਇਸ ਬ੍ਰਿਜ ਤੋਂ ਦੂਸਰੇ ਸ਼ਹਿਰ। ਇਹ ਬ੍ਰਿਜ ਸਾਰਾ ਆਪਾਂ ਕਰਕੇ ਜਾਣਾ ਹੈ ਕ੍ਰਾਸ। ਜਿੱਦਾਂ ਤੁਸੀਂ ਦੇਖ ਸਕਦੇ ਹੋ ਵਿਊ ਚੈੱਕ ਕਰੋ। ਕਰ ਲਿਆ ਬ੍ਰਿਜ ਕ੍ਰਾਸ ਤੇ ਪਹੁੰਚ ਗਿਆ ਡਾਰਟਮouth।